প্রকৃতি হ্যাপি বার্থডে টু ইউ হ্যাপি বার্থডে টু ইউ তারিয়া वाहेगुरु जी का खालसा वाहेगुरु जी की फतेह। खड़ जा पुत्र सौरभ खड़ जा चुप कर जा तू मैं चुप। अज साडी धी दा साक्षी दा जन्मदिन है। साक्षी दी मम्मी साडी कुसुम भैन भी इत्थे खड़ी है। साक्षी दा वड्डा भरा गुलशन, साक्षी दा उस तों छोटा भरा वा जिहड़ा गुलशन तों आकाश, सब तों छोटा गोल्डन। ये पंज मैंबर साडे परिवार दे अज तो चार साल पहला फिरोजपुर शहर तो साडे नाल जुड़े सी। लै फड़ सुखमणी फड़ो आ दीदी नूं खवा दे दे इहनूं। एक मिट्टी दे विच रुलदे हीरे ना दी एक जिहड़ी स्टोरी सीगी, मिट्टी दे विच रुलदे हीरे ना दी एक ना मिनी कहानी अखबार दे विच छपी सीगी। उहदी कटिंग अखबार दी सानूं वट्सएप दे उपर भेजी गई इन्हां दे टीचर वल्लियों। टीचर साहिबान ने जदों स्टोरी भेजी सी उन्हां नाल गल कीती, उहदे ते तस्वीरां जिहड़ियां लगियां होईयां सीगियां ओह इन्हां दियां असली तस्वीरां लगियां होईयां सीगियां। ते उन्हां ने जदों सानूं ओह भेजी स्टोरी तस्वीरां देख के असीं गल कीती वीरे नाल, उहने सानूं फोन कीता वी वीरे इह जिहड़ी मैं स्टोरी लिखी है मेरे स्टूडेंट ने बच्चे मेरे स्कूल च पढ़दे सीगे पर इन्हां दे पापा दी डैथ हो गई, मदर आ जिहड़े मैंटली सिक हो गए भी हुण बच्चे वड्डा जिहड़ा बेटा वह टेंशन चलिया गया, छोटा बेकरी की शॉप ते 120 रुपए ते दिहाड़ी ते काम कर रहा। तो ये धी राणी अपनी मम्मी नूं संभालदी है सारा दिन, वह गुस्से च बाहर चले जाती उन्हूं बन के रखती है, नाले अपने छोटे भरा की केयर करती नाले घर की रोटी बनाउंदी है। तो यह चीज़ सुन के जदों असीं उत्थे गए जाके देखे हालात, असीं वह भी तस्वीरां सांझियां कीतियां होईयां। तो ये पंजो मैंबर परिवार दे उत्थे किहड़े हालात दे विच रहिंदे सी, भैण दी कुसम दी उदों की हालत सी, है ना। तो ये सारा कुछ देख के सानू अपना बचपन अपना परिवार याद आ गया भी देखो असी भी इन्हां मिडल क्लास फैमिलियां दे विचों आ। जदों मेरे पापा जी दी डैथ होई सीगी ते साडा भी परिवार किद्दां है ना सारा कुछ किवें बिखर गया सी, असीं निक्के निक्के सीगे। मेरा जिहड़ा छोटा ब्रदर आ उहने पढ़ाई बंद करके ताने फड़ी सुपने टैक्सी चलाउणी शुरू करती सीगी क्योंकि पापा भी गड्डी चलाउंदे सी, उस तों बाद उहने गड्डी चलाउणी शुरू करती। तां इन्हां बच्चियां नूं देख के मैनूं सानूं अपना याद आया उह अतीत भी किवें समाज ट्रीट करदा जदों परिवार दे विचों सब तों वध कमाउण वाला जिहड़ा उस घर नूं संभालण वाला हथ उह सिर ते रख्या होया हथ बजुर्गां दा वड्डिआं दा उह चलिआ जांदा। तां इन्हां बच्चियां ने आकाश हर क्लास के फस्ट आता पढ़ाई छड के बेकरी की शॉप से 120 रुपए दिहाड़ी पर काम करना शुरू करता। वो ये अपने बड़े भरा भी रोटी खवादा सी, अपनी भैन में छोटे भरा भी अपनी माँ उन्हूं दवाई भी दिता सी। फिर ये सारा कुछ करद कमरे का किराया भी सीगा, कमरे का किराया मैनेज नहीं होया, किराए कमरे वाले ने घरों इन्हों बहर कड़ता, सड़क पर आ गए एक बार। मतलब इन्नी तकलीफ एक बच्चा जिहड़ा होनहार पढ़ाई दे विच पहले नंबर ते आउण वाला, राइटिंग इन्नी सोहणी इन्हां दी, इहदे टीचर्स ने सानूं इन्नियां कि इन्हां दीआं तारीफां कीतीआं। जदों साडी गल होई सी बाई जी दे नाल, की नां सर दा? मनमीत मैम। ते इक सर सीगे गुरविंद जिन्हां ने सानूं कॉल कीती सीगी, ते उहनां दी बदौलत इह फैमिली दी साडे नाल सांझ पई। अज्ज धी मेरी पिछले क्लास दे विचों भी तीजे नंबर पर आई है अपनी क्लास चो, हूँ छेवीं क्लास हो गई है, पंजवीं दे विचों तीजे नंबर पर पास हुई है। आकाश पहले नंबर पर आया अपनी क्लास दे विचों, गोल्डन साडा बहुत वधिया पढ़ रहा। ये भैन एक साल ठीक नहीं सीगी पहला, इहदी दवाई चली उस तों बाद ठीक हो गई भैन, हुण साडे नाल सेवा कराउंदी आ सवेरे साजरे जदों बच्चियां ने स्कूले जाना प्रशादा तैयार करना हुंदा ते कुसुम भैन नाल होके बच्चियां दा प्रशादा तैयार करके स्कूले भेजना बच्चों, अपनी बेटी नूं ते बेटे नूं ते भेजना ही है, दूजे बच्चों भी नाल तैयार करवाना हैल्प करनी। मतलब ये एक फैमिली साड़ी उस फैमिली दे विच आके इस बड़े परिवार दे विच आके इस तरह मर्ज हो गई है भी जिवें ये साडे ही होण, असीं सारे अपने ही होईए। ये साडे सारे बच्चों दीआं जिंदगियां एक दूजे दे नाल हस के समाइल
ਇਹ ਸਾਰਿਆਂ ਦੇ ਜਿਹੜਿਆਂ ਦੇ ਉੱਤੇ ਜਿਹੜੀ ਸਮਾਈਲ ਆ ਰੌਣਕ ਆ ਇਹ ਪਿਆਰ ਆ ਜਿਹੜਾ ਇਹ ਸਦਾ ਬਣਿਆ ਰਹੇ। ਅਸੀਂ ਇਹਨਾਂ ਬੱਚਿਆਂ ਨੂੰ ਆਪਣੇ ਹੁਣ ਮੇਰੀ ਧੀ ਆ ਸਾਕਸ਼ੀ ਧੀ ਅੱਜ ਮੇਰੀ 13 ਸਾਲਾਂ ਦੀ ਹੋ ਗਈ 14ਵਾਂ ਸਾਲ ਲੱਗ ਗਿਆ ਵਾਹਿਗੁਰੂ ਅੱਗੇ ਹਾਂ ਆ ਜਾ ਤੂੰ ਵੀ ਤੇਰਾ ਨਾਂ ਨਹੀਂ ਲਿਆ ਸੱਚ ਤੇ ਅੱਜ ਇਹ ਸਾਰਾ ਕੁਝ ਦੇਖ ਕੇ ਇਹਨਾਂ ਨੂੰ ਜਦੋਂ ਬੱਚਿਆਂ ਨੂੰ ਸਮਝਾਈਦਾ ਇਹਨਾਂ ਨੂੰ ਗਾਈਡ ਕਰੀਦਾ ਪੁੱਤ ਤੁਸੀਂ ਹੁਣ ਵੱਡੇ ਹੋ ਗਏ ਹੁਣ ਤੁਹਾਡੀ ਜ਼ਿੰਮੇਵਾਰੀ ਵੱਧ ਗਈ ਹੁਣ ਤੁਸੀਂ ਸਿਆਣੇ ਹੋ ਗਏ ਹੋ ਹੁਣ ਤੁਹਾਨੂੰ ਸਮਾਜ ਦੇ ਵਿੱਚ ਵਿਚਰਨ ਲਈ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਲਈ ਕਿੱਦਾਂ ਕਿੱਦਾਂ ਸਾਰੀਆਂ ਚੀਜ਼ਾਂ ਉਹ ਮੰਨ ਲਓ ਅਹਿਸਾਸ ਆ ਨਾ ਜਿਹੜਾ ਸਾਨੂੰ ਹੁੰਦਾ ਉਹ ਫੀਲਿੰਗ ਆ ਜਿਹੜੀ ਬਾਪ ਵਾਲੀ ਮੰਨ ਲਓ ਇੰਨਾ ਪ੍ਰਾਊਡ ਫੀਲ ਹੁੰਦਾ ਜਦੋਂ ਜਾ ਕੇ ਬੱਚਿਆਂ ਨੂੰ ਇਹਨਾਂ ਨੂੰ ਟਰੋਫੀ ਦੇਈਦੀ ਆ ਸਕੂਲ ਦੇ ਵਿੱਚ ਜਦੋਂ ਨਾਮ ਵੰਡਦੇ ਆ ਉਹ ਕਈ ਵਾਰ ਸਾਨੂੰ ਹੀ ਸੱਦ ਲੈਂਦੇ ਆ ਉੱਥੇ ਜਾ ਕੇ ਅਸੀਂ ਜਦੋਂ ਇਨਾਮ ਵੰਡਦੇ ਹਾਂ ਆਪਣੇ ਬੱਚਿਆਂ ਨੂੰ ਅਤੇ ਉਹ ਮਾਣ ਜਿਹੜਾ ਸਾਨੂੰ ਮਹਿਸੂਸ ਹੁੰਦਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਅੱਜ ਜਨਮ ਦਿਨ ਅੱਜ ਜਿਹੜੇ ਸਾਡੇ ਨਿੱਕੇ ਨਿੱਕੇ ਬੱਚੇ ਆ ਜਿਨ੍ਹਾਂ ਦੇ ਜਨਮ ਦਿਨ ਮਨਾ ਰਹੇ ਹਾਂ ਅਸੀਂ ਖੁਸ਼ੀਆਂ ਮਨਾ ਰਹੇ ਹਾਂ ਇਹ ਬਹੁਤ ਮਾਇਨੇ ਰੱਖਦੀਆਂ ਸਾਡੇ ਪਰਿਵਾਰ ਲਈ। ਗੁਰਕੀਰਤ ਇਹ ਸਾਡੀ ਗੁਰਕੀਰਤ ਆ ਆਹ ਸਾਡੀ ਸੁਖਮਣੀ ਆ ਸੁਖਮਣੀ ਭੈਣੇ ਰੀਤਾ ਭੈਣ ਫੜਾਈ ਸੁਖਮਣੀ ਇਹ ਦੋਨੋਂ ਬੱਚੀਆਂ ਦਾ ਹੁਣ ਜਨਮ ਦਿਨ ਆ ਇਹਦਾ 12 ਤਰੀਕ ਦਾ ਜਨਮ ਦਿਨ ਆ ਸੁਖਮਣੀ ਦਾ ਸਾਡੀ ਦਾ 13 ਤਰੀਕ ਦਾ ਜਨਮ ਦਿਨ ਆ ਸੁਖਮਣੀ ਨੇ 13 ਤਰੀਕ ਨੂੰ 1 ਸਾਲ ਦੀ ਹੋ ਜਾਣਾ ਅਤੇ ਗੁਰਕੀਰਤ ਨੇ 12 ਤਰੀਕ ਨੂੰ 2 ਸਾਲ ਦੀ ਹੋ ਜਾਣਾ ਵਾ। ਹੁਣ ਇਹ ਦੋਨੋਂ ਬੱਚੀਆਂ ਦੇ ਵਿੱਚ ਦੇਖੋ ਫਰਕ ਕਿੰਨਾ ਹੈ ਨਾ ਸਾਡੀ ਸੁਖਮਣੀ ਤੁਰਨ ਵੀ ਲੱਗ ਗਈ ਹੈ ਨਾ ਤੁਸੀਂ ਜਿਵੇਂ ਦੇਖ ਰਹੇ ਹਾਂ ਜਾ ਮੰਮੀ ਕੋਲ ਜਾ ਆਪਦੀ ਕੋਲ ਅਤੇ ਗੁਰਕੀਰਤ ਹਜੇ ਬੈਠਣ ਲੱਗੀ ਹੈ ਇਹਨੇ 1.5 ਸਾਲ ਤੋਂ ਵੱਧ ਹੋ ਗਿਆ ਸੀ 1.5-2 ਸਾਲਾਂ ਦੇ ਵਿੱਚ ਇਹ ਬੱਚੀ ਨੇ ਸੂਰਜ ਨਹੀਂ ਦੇਖਿਆ ਸੀ ਕਦੇ ਅਤੇ ਹੁਣ ਇਹ ਪਿਛਲੇ 3-4 ਮਹੀਨਿਆਂ ਤੋਂ ਸਾਡੇ ਕੋਲ ਬੱਚੀ ਚਲੋ ਉਹ ਮਾਂ ਜਾਣ ਲੱਗੀ ਸਾਨੂੰ ਡਿਊਟੀ ਦੇ ਗਈ ਜਗਦੀਪ ਭੈਣ ਹੈ ਨਾ ਮੰਮੀ ਦਾ ਨਾਂ ਕੀ ਸੀ ਮੈਨੂੰ ਗੁਰਜੀਤ ਕੌਰ ਇੱਥੇ ਆ ਜਾ ਗੁਰਜੀਤ ਕੌਰ ਭੈਣ ਆ ਸਾਡੀ ਜਾਂਦੀ ਜਾਂਦੀ ਸਾਨੂੰ ਉਹ ਡਿਊਟੀ ਦੇ ਗਈ ਇਹਨਾਂ ਦਾ ਡੈਡੀ ਤਰਸੇਮ ਸਿੰਘ ਉਹ ਵੀ ਸਾਡੇ ਕੋਲ ਇੱਥੇ ਸੇਵਾ ਕਰਾਉਂਦਾ ਇਹ ਸੌਰਵ ਆ ਸੌਰਵ ਕਿਵੇਂ ਆ ਆਹ ਲੈ ਕੇਕ ਤੂੰ ਖਾਣਾ ਸੌਰਵ ਨੇ ਲੈ ਸੌਰਵ ਨੂੰ ਤਿਤਲੀ ਦੇ ਦਿਓ ਸੌਰਵ ਨੂੰ ਆਹ ਲੈ ਸੌਰਵ ਤਿਤਲੀ ਲੈ ਲਾ ਇਹ ਆਹ ਲੈ ਚਮਚ ਪਹਿਲਾਂ ਤੂੰ ਖਵਾ ਦੇ ਇਹ ਲੈ ਫੜ ਆਹ ਫੜ ਚਮਚ ਇਹ ਫੜ ਲਾ ਚਮਚ ਕਿਉਂ ਖਵਾਉਣਾ ਪਤਾ ਸਾਕਸ਼ੀ ਦੀਦੀ ਨੂੰ ਸਾਕਸ਼ੀ ਦੀਦੀ ਨੂੰ ਤਾੜੀਆਂ ਠੀਕ ਹੈ ਸੌਰਵ ਇਹ ਸੌਰਵ ਸਾਡਾ ਬਹੁਤ ਇਹ ਵੀ ਬੱਚਾ ਇੰਟੈਲੀਜੈਂਟ ਆ ਬਹੁਤ ਪਿਆਰ ਲੈਂਦਾ ਅਤੇ ਸਿਮਰਨ ਅਤੇ ਗੁਰਕੀਰਤ ਤਿੰਨੇ ਭੈਣ ਭਰਾ ਨੇ ਇਹ ਅਤੇ ਦੇਖੋ ਉਹ ਭੈਣ ਜਾਣ ਤੋਂ ਪਹਿਲਾਂ ਸਾਨੂੰ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਦੇ ਕੇ ਚਲੇ ਗਏ ਸ਼ਾਇਦ ਉਹ ਇੱਥੇ ਇਸੇ ਕੰਮ ਲਈ ਆਈ ਸੀ ਵੀ ਉਹਨੇ ਇੱਥੇ ਆ ਕੇ ਆਪਣਾ ਜੀਵਨ ਸਮਾਪਤ ਕਰਨਾ ਸੀਗਾ ਸਮੇਂ ਤੋਂ ਪਹਿਲਾਂ ਸਾਡੀ ਸਿਮਰਨ ਸਿਆਣੀ ਹੈ ਬਹੁਤ ਹੀ ਜ਼ਿਆਦਾ ਹਾਂਜੀ ਹਾਂ ਦਿਨਾਂ ਕੁ ਇੱਕ ਦਿਨਾਂ ਦਿਨਾਂ ਅਤੇ ਹੁਣ ਤੁਹਾਡੀਆਂ ਦੁਆਵਾਂ ਦੇ ਨਾਲ ਸਾਡੀ ਗੁਰਕੀਰਤ ਵੀ ਠੀਕ ਹੋ ਰਹੀ ਹੈ ਤੁਰਨ ਫਿਰਨ ਲੱਗ ਜਾਣਾ ਇਹਨੇ ਅਤੇ ਅੱਜ ਸਾਡੀ ਸਿਮ ਸਾਕਸ਼ੀ ਦਾ ਜਨਮ ਦਿਨ ਆ ਇਹਨਾਂ ਸਾਡੀਆਂ ਧੀਆਂ ਦੇ ਜਿਹੜੇ ਜਨਮ ਦਿਨ ਦੀਆਂ ਖੁਸ਼ੀਆਂ ਜਾਂ ਇਹਨਾਂ ਦੇ ਪਿਆਰ ਦੀ ਜੋ ਅਸੀਂ ਸਾਂਝ ਤੁਹਾਡੇ ਨਾਲ ਪਾਉਂਦੇ ਹਾਂ ਪਹਿਲਾਂ ਤਾਨੀਆਂ ਆਰਤੀ ਦਾ ਵੀ ਸਾਡੀ ਦਾ ਜਨਮ ਦਿਨ ਮਨਾਉਂਦੇ ਹੁੰਦੇ ਹਾਂ ਅਸੀਂ ਪਾਰੋ ਦਾ ਵੀ ਮਨਾਉਂਦੇ ਹਾਂ ਸਾਡੀ ਸਾਹਿਬਜੋਤ ਤੋਂ ਸਿੰਘਣੀ ਦਾ ਵੀ ਮਨਾਉਂਦੇ ਹਾਂ ਅਸੀਂ ਪਰਮਜੀਤ ਸਾਡੇ ਨਵੇਂ ਪਰਿਵਾਰ ਦੇ ਵਿੱਚ ਨਵੀਂ ਮੈਂਬਰ ਆਈ ਹੈ ਸੋਰੀ ਅਤੇ ਇੱਦਾਂ ਹੀ ਸਾਡੀ ਸੁਖਮਣੀ ਦਾ ਵੀ ਮਨਾਉਣਾ ਸੀ 13 ਤਰੀਕ ਨੂੰ ਹੈ ਨਾ ਹਾਂ ਕੀ ਹੋ ਗਿਆ ਕਿਵੇਂ ਮੂੰਹ ਲਵੇੜੀ ਫਿਰਦੀ ਆ ਤੂੰ ਕੀ ਹੋ ਗਿਆ ਤੈਨੂੰ ਕੀ ਹੋ ਗਿਆ ਫਿਰ ਸਾਡੀ ਕਵਿਤਾ ਦਾ ਹੈ ਨਾ ਸਾਕਸ਼ੀ ਦਾ ਤਾਂ ਅੱਜ ਜਨਮ ਦਿਨ ਹੈ ਹੀ ਆ ਇਹ ਸਾਡੀਆਂ ਧੀਆਂ ਸਾਡੇ ਪਰਿਵਾਰ ਦੀਆਂ ਫੁਲਵਾੜੀ ਦੀਆਂ ਉਹ ਅਹਿਮ ਅੰਗ ਨੇ ਉਹ ਅਹਿਮ ਹਿੱਸਾ ਨੇ ਜਿਹਨੂੰ ਪਰਮਾਤਮਾ ਨੇ ਸਾਡੇ ਨਾਲ ਜੋੜਿਆ ਮੈਥੋਂ ਇਹਨਾਂ ਚੀਜ਼ਾਂ ਦੇ ਵਿੱਚ ਮੈਨੂੰ ਕਈ ਵਾਰ ਬਿਆਨ ਨਹੀਂ ਹੁੰਦੀਆਂ ਚੀਜ਼ਾਂ ਗੱਲਾਂ ਕਹਿ ਨਹੀਂ ਸਕਦੇ ਵੀ ਕਿੰਨੇ ਵਡਭਾਗੇ ਹਾਂ ਅਸੀਂ ਕਿੰਨੇ ਕਰਮਾਂ ਵਾਲੇ ਹਾਂ ਅਸੀਂ ਵੀ ਸਾਨੂੰ ਰੱਬ ਨੇ ਆ ਧੀਆਂ ਦਿੱਤੀਆਂ ਕਿੰਨੇ ਮਾੜੇ ਕਰਮਾਂ ਵਾਲੇ ਹੁੰਦੇ ਨੇ ਉਹ ਲੋਕ ਜਿਹੜੇ ਧੀਆਂ ਨੂੰ ਜੰਮਣ ਤੋਂ ਬਾਅਦ ਸੁੱਟ ਦਿੰਦੇ ਨੇ ਜਾਂ ਉਹਨਾਂ ਦੀ ਬੇਕਦਰੀ ਕਰ ਦਿੰਦੇ ਨੇ ਉਹਨਾਂ ਦੀ ਬੇਪਤੀ ਕਰ ਦਿੰਦੇ ਨੇ ਉਹ ਕਿੰਨੇ ਘਟੀਆ ਹੁੰਦੇ ਨੇ ਉਹ ਲੋਕ ਪਰ ਅਸੀਂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਉਹ ਅੱਲਾ ਉਹ ਰਾਮ ਉਹ ਵਾਹਿਗੁਰੂ ਜੀ ਉਹ ਭਗਵਾਨ ਕਿਰਪਾ ਕਰਨ ਸਾਨੂੰ ਇੰਨਾ ਸਕਸ਼ਮ ਕਰਨ ਵੀ ਅਸੀਂ ਇਹਨਾਂ ਧੀਆਂ ਦੇ ਨਾਲ ਖੜ ਸਕੇ ਇੱਧਰ ਇਹ ਸਾਡੀ ਧੀ ਨੇ ਬਹੁਤ ਦੁੱਖ ਦੇਖਿਆ ਆਪਣੀ ਲਾਈਫ ਦੇ ਵਿੱਚ ਛੋਟੇ ਹੁੰਦਿਆਂ ਹੀ ਇਹਦਾ ਇਹ ਛੋਟਾ ਭਰਾ ਵਾ ਇੱਥੇ ਉਹਦੇ ਖੜਾ ਹਰਜਾਪ ਅਤੇ ਇਹ ਦੋਨੇ ਬੱਚਿਆਂ ਨੇ ਆਪਣੀ ਮੰਮੀ ਦੀ ਡੈਥ ਤੋਂ ਬਾਅਦ ਜਦੋਂ ਮਦਰ ਚਲੇ ਗਏ ਦੁਨੀਆ ਤੋਂ ਅਤੇ ਬਹੁਤ ਤਕਲੀਫ ਝੱਲੀ ਆ ਪਾਪਾ ਇਹਨਾਂ ਦੇ ਇਹਨਾਂ ਨੂੰ ਬੱਚਿਆਂ ਨੂੰ ਬਸ ਕੁਛ ਵਾਰ ਵਾਰ ਉਹ ਗੱਲਾਂ ਕਰਨਾ ਵੀ ਚੰਗਾ ਨਹੀਂ ਲੱਗਦਾ ਪਰ ਇਹਨਾਂ ਬੱਚਿਆਂ ਨੇ ਇੱਥੇ ਆ ਕੇ ਸੁੱਖ ਦਾ ਸਾਹ ਲਿਆ ਹੁਣ ਇਹ ਬੱਚੀ ਮੇਰੀ 6ਵੀਂ ਕਲਾਸ 'ਚ ਪੜ੍ਹਦੀ ਆ ਅਤੇ ਇਹ ਬੱਚਾ ਹੁਣ
ਸਾਡਾ ਫਸਟ ਕਲਾਸ ਦੇ ਵਿੱਚ ਆ ਜਿਹੜਾ ਕਿ ਹੁਣ ਨੂੰ ਇਹ ਫੋਰਥ ਕਲਾਸ 'ਚ ਹੋਣਾ ਚਾਹੀਦਾ ਸੀ ਅਕੋਰਡਿੰਗ ਟੂ ਏਜ, ਪਰ ਪੜ੍ਹਾਈ ਸ਼ੁਰੂ ਨਹੀਂ ਕਰਾਈ ਗਈ ਸਕੂਲ ਤੱਕ, ਤਾਂ ਵਿਚਾਰੇ ਨੇ ਮੂੰਹ ਹੀ ਨਹੀਂ ਦੇਖ ਕੇ ਅੱਜ ਜਿਹੜਾ ਗਿੱਪਿਆ ਛੁੱਟ ਗਈ ਆ, ਸੱਟ ਵੀ ਖਾ ਲਈ, ਜਿਹਦੇ ਕਰਕੇ ਬੱਚੇ ਦੀ ਪੜ੍ਹਾਈ ਜਿਹੜੀ ਰੁਕ ਗਈ ਆ। ਇਹ ਵੀ ਸਮੇਂ ਤੋਂ ਪਹਿਲਾਂ ਵਕਤ ਨੇ ਸਿਆਣਾ ਕਰ ਦਿੰਦਾ ਇਨਸਾਨ ਨੂੰ, ਸਮਾਂ ਜਦੋਂ ਮਾੜਾ ਸਮਾਂ ਸਾਨੂੰ ਬਹੁਤ ਕੁਛ ਸਿਖਾਉਂਦਾ, ਬਹੁਤ ਕੁਛ ਸਮਝਾਉਂਦਾ, ਪਰ ਸਾਡੀਆਂ ਇਹਨਾਂ ਧੀਆਂ ਨੇ ਮਾੜੇ ਸਮੇਂ ਤੋਂ ਬਹੁਤ ਕੁਛ ਸਿੱਖਿਆ, ਬਹੁਤ ਕੁਛ ਬਰਦਾਸ਼ਤ ਕਰਕੇ ਵੀ ਇਹਨਾਂ ਨੇ ਚੰਗੇ ਦਾ ਅਹਿਸਾਸ ਕੀਤਾ। ਜਿਸ ਪਰਿਵਾਰ ਦੇ ਵਿੱਚ ਹਮੇਸ਼ਾ ਅਸੀਂ ਇਸੇ ਤਰ੍ਹਾਂ ਖੁਸ਼ ਤੰਦਰੁਸਤੀ 'ਚ ਚੜ੍ਹਦੀ ਕਲਾ ਦੇ ਵਿੱਚ ਰਹੀਏ, ਬਸ ਤੁਸੀਂ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਪੀ ਬਰਥਡੇ ਟੂ ਯੂ, ਹੈਪੀ ਬਰਥਡੇ ਸਾਸਕੀ, ਹੈਪੀ ਬਰਥਡੇ।